सो हेलो एवरीवन, दिस इज अजयपाल सिंह फ्रॉम वेस्टर्न पतरा। सो ਅੱਜ ਦੀ ਇਹ ਵੀਡੀਓ ਕਾਫੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ। ਲਾਸਟ ਵੀਡੀਓ ਦੇ ਵਿੱਚ ਵੀ ਆਪਾਂ ਰੂਟੀਨ ਲਾਈਫ ਦੇ ਵਿੱਚ ਜਿਹੜੇ ਆਪਾਂ ਸੈਂਟੈਂਸਸ ਜਾਂ ਐਕਸਪ੍ਰੈਸ਼ਨ ਨੂੰ ਯੂਜ਼ ਕਰਦੇ ਹਾਂ, ਸੋ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਕਿਸ ਤਰੀਕੇ ਨਾਲ ਬੋਲਦੇ ਆ ਉਹ ਮੈਂ ਕਾਫੀ ਜ਼ਿਆਦਾ ਡਿਸਕਸ ਕੀਤੇ ਸੀਗੇ। ਸੋ ਅੱਜ ਦੀ ਵੀਡੀਓ ਵੀ ਉਸੇ ਰਿਲੇਟਡ ਹੀ ਹੋਊਗੀ। ਸੋ ਜਿਹੜੇ ਆਪਾਂ ਸੈਂਟੈਂਸਸ ਜਾਂ ਐਕਸਪ੍ਰੈਸ਼ਨ ਨੂੰ ਆਪਾਂ ਰੂਟੀਨ ਲਾਈਫ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਸੋ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਕਿਸ ਤਰੀਕੇ ਨਾਲ ਬੋਲਿਆ ਜਾਂਦਾ। ਸੋ ਅੱਜ ਆਪਾਂ ਉਹਨਾਂ ਬਾਰੇ ਹੀ ਗੱਲ ਕਰਾਂਗੇ। ਸੋ ਲੈਟਸ ਗੈਟ ਸਟਾਰਟਡ। ਕਦੇ ਕਦੇ ਇਦਾਂ ਹੁੰਦਾ ਕਿ ਆਪਾਂ ਨਿੱਕੀ ਨਿੱਕੀ ਚੀਜ਼ਾਂ ਦੀਆਂ ਨਾ ਕਾਫੀ ਜ਼ਿਆਦਾ ਟੈਨਸ਼ਨ ਲੈਣ ਲੱਗ ਜਾਂਦੇ ਹਾਂ। ਸੋ ਆਪਾਂ ਉਹਨੂੰ ਸੋਚੀ ਜਾਂਦੇ ਬਟ ਜਦੋਂ ਆਪਾਂ ਇਹ ਐਕਸਪ੍ਰੈਸ਼ਨ ਯੂਜ਼ ਕਰਨਾ ਹੋਵੇ ਜਾਂ ਇਹ ਸੈਂਟੈਂਸ ਯੂਜ਼ ਕਰਨਾ ਹੋਵੇ ਕਿ ਤੁਸੀਂ ਆਪਣੇ ਦਿਮਾਗ ਚੋਂ ਇਹ ਗੱਲ ਕੱਢ ਦਿਓ, ਸੋ ਉਸ ਨੂੰ ਇੰਗਲਿਸ਼ ਦੇ ਵਿੱਚ ਕਿਸ ਤਰੀਕੇ ਨਾਲ ਬੋਲਿਆ ਜਾਂਦਾ ਹੈ। ਰਿਮੂਵ ਦਿਸ ਥਿੰਗ ਆਊਟ ਆਫ ਯੂਰ ਮਾਈਂਡ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਟਪਕ ਰਹੇ ਸੀ। ਵੈਸੇ ਤਾਂ ਹੰਝੂ ਖੁਸ਼ੀ 'ਚ ਵੀ ਆਉਂਦੇ ਨੇ ਔਰ ਗਮ ਦੇ ਵਿੱਚ ਵੀ। The tears were trickling from his eyes. Trickling ਦਾ ਮਤਲਬ ਹੁੰਦਾ ਟਪਕਣਾ। ਉਸ ਦੀਆਂ ਹਰਕਤਾਂ ਨਾਲ ਮੈਨੂੰ ਗੁੱਸਾ ਆ ਗਿਆ। His misconduct enraged me. ਵੈਸੇ ਹੁਣ ਐਗਜ਼ਾਮ ਦਾ ਟਾਈਮ ਹੈ ਔਰ ਬੱਚੇ ਸਾਰੀ ਰਾਤ ਪੜ੍ਹਦੇ ਰਹਿੰਦੇ ਨੇ, ਔਰ ਅਗਰ ਆਪਾਂ ਇਹ ਐਕਸਪ੍ਰੈਸ਼ਨ ਬੋਲਣਾ ਹੋਵੇ ਕਿ ਮੈਂ ਸਾਰੀ ਰਾਤ ਜਾ ਕੇ ਪੜ੍ਹਦਾ ਰਿਹਾ, I stay up all night studying. ਮੈਂ ਇੱਕ ਵਾਰੀ ਉੱਥੇ ਗਿਆ ਹਾਂ। ਇਹ ਸੈਂਟੈਂਸ ਆਪਾਂ ਬਹੁਤ ਵਾਰੀ ਯੂਜ਼ ਕੀਤਾ ਆਪਣੀ ਰੂਟੀਨ ਲਾਈਫ ਦੇ ਵਿੱਚ, ਕਾਫੀ ਵਾਰੀ ਆਪਾਂ ਯੂਜ਼ ਕੀਤਾ ਕਿ ਮੈਂ ਇੱਕ ਵਾਰੀ ਉੱਥੇ ਗਿਆ ਹਾਂ। ਸੋ ਇਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਿਵੇਂ ਬੋਲਾਂਗੇ? I have been there once. ਬਸ ਕੁਝ ਦਿਨਾਂ ਦੀ ਹੀ ਗੱਲ ਹੈ। It is just a matter of few days. ਮੈਂ ਕੀ ਸੀ ਤੇ ਕੀ ਬਣ ਗਿਆ। ਇਹ ਐਕਸਪ੍ਰੈਸ਼ਨ ਆਪਾਂ ਆਪਣੀ ਰੂਟੀਨ ਲਾਈਫ ਦੇ ਵਿੱਚ ਕਾਫੀ ਵਾਰੀ ਯੂਜ਼ ਕਰਦੇ ਹਾਂ, ਜਾਂ ਆਪਾਂ ਕਿਤੇ ਨਾ ਕਿਤੇ ਜ਼ਰੂਰ ਯੂਜ਼ ਕੀਤਾ ਹੋਊਗਾ ਕਿ ਮੈਂ ਕੀ ਸੀ ਤੇ ਕੀ ਬਣ ਗਿਆ। ਸੋ ਇਹਨੂੰ ਕਿਵੇਂ ਬੋਲਾਂਗੇ ਆਪਾਂ? What was I before and what now I become. ਤੁਸੀਂ ਬਹੁਤ ਜ਼ਿੱਦੀ ਹੋ ਗਏ ਹੋ। You have become very obstinate. ਤੁਹਾਨੂੰ ਮਿਲਣ ਤੋਂ ਬਾਅਦ ਮੈਂ ਨਿਕਲ ਗਿਆ ਸੀ। Having met you, I left. ਆਪਣੀਆਂ ਹਰਕਤਾਂ ਸਹੀ ਰੱਖੋ। Keep your intentions good. Intentions ਦਾ ਮੀਨਿੰਗ ਹੁੰਦਾ ਹੈ ਹਰਕਤਾਂ। Keep your intentions good. ਕਈ ਵਾਰੀ ਆਪਾਂ ਗੁੱਸੇ ਕਾਫੀ ਜ਼ਿਆਦਾ ਹੁੰਦੇ ਹਾਂ ਔਰ ਆਪਾਂ ਬੋਲ ਦਿੰਦੇ ਹਾਂ ਕਿ ਉਹਨੂੰ ਮਿਲਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਜਦੋਂ ਆਪਾਂ ਕਿਸੇ ਨੂੰ ਮਿਲਣਾ ਨਾ ਹੋਵੇ, ਉਹਨੂੰ ਮਿਲਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ ਇਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਿਵੇਂ ਬੋਲਾਂਗੇ? Meeting him is out of question. ਅਸੀਂ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ। We kept talking till very late. ਉਹ ਪੱਥਰ ਦਿਲ ਇਨਸਾਨ ਹੈ। He is a hard-hearted person. ਉਹ ਨਰਮ ਦਿਲ ਇਨਸਾਨ ਹੈ। He is a soft-hearted person. So that was all for today. Thank you so much guys. ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੈਸਟਰਨ ਚੈਨਲ ਨੂੰ, ਔਰ ਹਿੱਟ ਦਾ ਬੈਲ ਆਈਕਨ ਤਾਂ ਕਿ ਇਨ ਫਿਊਚਰ ਦੇ ਵਿੱਚ ਜਦੋਂ ਵੀ ਮੈਂ ਕੋਈ ਵੀ ਵੀਡੀਓ ਅਪਲੋਡ ਕਰਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ। ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਹਿੱਟ ਦਾ ਬੈਲ ਆਈਕਨ। ਥੈਂਕ ਯੂ।